ਭੱਲਾ ਸਾਹਿਬ, ਕਰੋਨਾ ਨੂੰ ਲੈ ਕੇ ਜਿੰਨੀਆਂ ਵੀਡੀਓ ਵਾਇਰਲ ਹੋਈਆਂ, ਕਰੋਨਾ ਨੂੰ ਲੈ ਕੇ, ਕਰੋਨਾ ਪੀਰੀਅਡ ਦੇ ਅਰਾਊਂਡ, ਕੋਈ ਐਸੀ ਵੀਡੀਓ ਰਹੀ ਜਿਹਨੇ ਤੁਹਾਨੂੰ ਇਮੋਸ਼ਨਲ ਕੀਤਾ ਹੋਵੇ ਯਾਰ, ਤੁਸੀਂ ਬਾਰ ਬਾਰ ਦੇਖੀ ਹੋਵੇ ਰਿਪੀਟ 'ਤੇ ਯਾਰ, ਕੀ ਫੀਲਿੰਗਸ, ਕੋਈ ਐਸੀ ਯਾਦ ਹੈ ਤੁਹਾਨੂੰ, ਕੋਈ ਵੀਡੀਓ ਦੇਖੀ ਹੋਵੇ ਜਿਹੜੀ ਵਾਇਰਲ ਹੋਈ ਹੋਵੇ ਭੱਲਾ ਸਾਹਿਬ? ਜੱਸੀ ਜੀ, ਮੈਂ ਜਿਹੜੀ ਪਹਿਲੀ ਵੀਡੀਓ ਬਣਾਈ ਸੀ ਮੈਂ ਵੈਸੇ ਹੀ ਬਾਥਰੂਮ 'ਚੋਂ ਨਹਾ ਕੇ ਨਿਕਲਿਆ, ਅਤੇ ਮੇਰੇ ਹੱਥ ਇੱਕ ਸ਼ਿਵਖੇੜਾ ਜੀ ਦੀ ਕਿਤਾਬ ਲੱਗੀ ਸੀਗੀ, ਔਰ ਉਹ ਇੱਕ ਸਟੋਰੀ ਸੀ, ਮੈਨੂੰ ਬਹੁਤ ਅੱਛੀ ਲੱਗੀ ਸੀਗੀ। ਮੈਂ ਹਜੇ ਆਪਣੇ ਡਰੈਸਿੰਗ ਰੂਮ 'ਚ ਬੈਠਾ, ਮੈਂ ਵੈਸੇ ਬਨੈਣ ਪਾਈ ਹੋਈ, ਹੈਟ ਲਈ ਹੋਈ ਸਿਰ 'ਤੇ, ਨੀਚੇ ਬਰਮੂਡਾ ਪਾ ਰਿਹਾ, ਅਤੇ ਮੈਂ ਹੱਥ 'ਚ ਰੱਖ ਕੇ ਉਹ, ਮੈਂ ਖਿਆਲ ਇੱਕ ਮਿੰਟ ਤੋਂ ਵੀ ਥੱਲੇ ਵੀਡੀਓ ਆ ਜਿਹੜੀ ਮੈਂ ਬਣਾਈ। ਅੱਜ ਸ਼ਿਵ ਖੇੜਾ ਜੀ ਦੀ ਕਿਤਾਬ ਮੇਰੇ ਹੱਥ ਲੱਗੀ, ਜਿਸ ਦਾ ਨਾਂ ਸੀ ਤੁਹਾਡੀ ਜਿੱਤ। ਉਸ ਦੀ ਇੱਕ ਕਹਾਣੀ ਅੱਜ ਦੇ ਹਾਲਾਤ ਨਾਲ ਬਹੁਤ ਢੁਕਵੀਂ ਹੈ। ਇੱਕ ਪਿੰਡ ਵਿੱਚ ਅਨਾਊਂਸਮੈਂਟ ਹੁੰਦੀ ਹੈ ਕਿ ਇੱਥੇ ਹੜ੍ਹ ਆ ਜਾਣਾ, ਜਿਹਨੇ ਜਾਨ ਬਚਾਉਣੀ ਹੈ ਉੱਚੀ ਥਾਂ 'ਤੇ ਚਲੇ ਜਾਓ। ਸਾਰੇ ਚਲੇ ਗਏ, ਇੱਕ ਬੰਦਾ ਪਾਠ ਪੂਜਾ ਕਰਨ ਵਾਲਾ ਸੀ, ਉਹ ਨਹੀਂ ਗਿਆ। ਉਸ ਨੂੰ ਸਮਝਾਉਣ ਲਈ ਪਿੰਡ ਦਾ ਸਰਪੰਚ, ਨੰਬਰਦਾਰ, ਚੌਕੀਦਾਰ ਉਹਦੇ ਘਰੇ ਗਏ ਕਿ ਭਰਾਵਾ, ਜੇ ਜਾਨ ਬਚਾਉਣੀ ਆ ਸਾਡੇ ਨਾਲ ਚੱਲ। ਉਹ ਕਹਿੰਦਾ, ਮੇਰਾ ਰੱਬ ਮੈਨੂੰ ਸੰਕਟ ਦੀ ਘੜੀ 'ਚੋਂ ਆਪੇ ਬਚਾ ਲੂ, ਤੁਸੀਂ ਜਾਓ। ਉਹੀ ਗੱਲ ਹੋਈ, ਹੜ੍ਹ ਆਇਆ, ਬਹੁਤ ਸਾਰਾ ਨੁਕਸਾਨ ਹੋਇਆ, ਬੰਦਾ ਵੀ ਮਰ ਕੇ ਉੱਪਰ ਚਲਾ ਗਿਆ। ਜਾ ਕੇ ਰੱਬ ਨੂੰ ਲਾਭਾ ਦਿੱਤਾ ਕਿ ਮੈਂ ਤੇਰੀ ਇੰਨੀ ਭਗਤੀ ਕੀਤੀ, ਤੂੰ ਮੈਨੂੰ ਬਚਾਉਣ ਕਿਉਂ ਨਹੀਂ ਆਇਆ? ਰੱਬ ਉੱਤਰ ਦਿੰਦਾ ਕਿ ਭਰਾਵਾ, ਤੈਨੂੰ ਬਚਾਉਣ ਲਈ ਕਦੇ ਮੈਂ ਸਰਪੰਚ ਦੇ ਰੂਪ 'ਚ ਆਇਆ, ਚੌਕੀਦਾਰ ਦੇ ਰੂਪ 'ਚ ਆਇਆ, ਨੰਬੜਦਾਰ ਦੇ ਰੂਪ 'ਚ ਆਇਆ, ਪਰ ਜੇ ਤੂੰ ਹੀ ਠਾਣੀ ਬੈਠਾ ਸੀ ਮੈਂ ਮਰਨਾ, ਫਿਰ ਮੈਂ ਕੀ ਕਰ ਸਕਦਾ ਸੀ? ਸੋ ਭਰਾਵੋ, ਸਾਡੀਆਂ ਸਰਕਾਰਾਂ ਨੇ, ਪ੍ਰਸ਼ਾਸਨ ਨੇ ਸਾਨੂੰ ਸਮਝਾਤਾ, ਆਗਾਹ ਕਰਤਾ, ਸੂਚਨਾ ਦੇਤੀ, ਹੁਣ ਅੱਗੋਂ ਸਾਡੀ ਸੋਚ ਕੀ ਕਹਿੰਦੀ ਹੈ, ਸਾਡੀ ਨੀਅਤ ਕੀ ਕਹਿੰਦੀ ਹੈ, ਡਿਪੈਂਡ ਇਹਦੇ 'ਤੇ ਕਰਤਾ। ਸੋ ਪਲੀਜ਼ ਸਟੇ ਐਟ ਹੋਮ, ਆਪਣਾ ਅਤੇ ਆਪਣੇ ਦੇਸ਼ ਦਾ ਬਚਾਓ ਕਰੋ। ਥੈਂਕ ਯੂ। ਆਪ ਵੀਡੀਓ ਨੇ ਇਮੋਸ਼ਨਲ ਵੀ ਕੀਤਾ, ਔਰ ਮੈਨੂੰ ਐਪਰੀਸ਼ੀਏਸ਼ਨ ਇਹ ਤੋਂ ਇੰਨੀ ਮਿਲੀ ਕਿ ਘੁੰਮਦੀ ਘੁਮਾਉਂਦੀ ਇਹ ਕੈਪਟਨ ਸਾਹਿਬ ਦੇ ਉੱਥੇ ਸੀਐਮ ਹਾਊਸ ਪਹੁੰਚ ਗਈ। ਅੱਛਾ। ਔਰ ਸੀਐਮ ਸਾਹਿਬ ਦੇ ਆਫਿਸ 'ਚੋਂ ਮੈਨੂੰ ਫੋਨ ਆਇਆ ਕਿ ਉਹ ਤੁਹਾਡਾ ਥੈਂਕਸ ਕਰ ਰਹੇ ਨੇ, ਔਰ ਉਹ ਉਹਨਾਂ ਨੇ ਆਪਣੇ ਟਵਿੱਟਰ 'ਤੇ ਪਾਈ, ਆਪਣੇ ਪੇਜ 'ਤੇ ਪਾਈ, ਆਪਣੇ ਇੰਸਟਾ 'ਤੇ ਪਾਈ, ਔਰ ਪੁਲਿਸ ਵਾਲਿਆਂ ਦੇ ਇੰਸਟਾਗ੍ਰਾਮ 'ਤੇ ਪਾਈ, ਔਰ ਸਾਰੇ ਕਿਤੇ ਵਾਇਰਲ ਹੋਈ, ਔਰ ਮੇਰੇ ਪੇਜ 'ਤੇ ਮੋਰ ਦੈਨ 58 ਲੱਖ ਉਹਦੀ ਰੀਚ ਗਈ। ਕਿਆ ਬਾਤ ਹੈ, ਕਿਆ ਹੀ ਬਾਤ ਹੈ, ਕਿਆ ਹੀ ਬਾਤ ਹੈ। ਜਿਹੜਾ ਮੈਂ ਬਾਥਰੂਮ 'ਚ ਨਹਾ ਕੇ ਇੱਕ ਕੈਮਰਾ ਰੱਖ ਕੇ ਕਰ ਲਿਆ। ਸੋ ਕਈ ਚੀਜ਼ਾਂ ਅਸੀਂ ਨਹੀਂ ਸੋਚਦੇ, ਉਹ ਇੰਨੀਆਂ ਨੇ, ਅਸੀਂ ਮਿੱਥ ਕੇ ਬਣਾਉਂਦੇ ਹਾਂ, ਉਹ ਨਹੀਂ ਲੱਗਦੀਆਂ, ਪਤਾ ਵੀ ਉਹ ਵਧੀਆ ਗਈਆਂ ਕਿ ਨਹੀਂ, ਪਤਾ ਕੁਛ ਨਹੀਂ ਹੁੰਦਾ ਕਿਹੜੀ ਚੀਜ਼ ਕਲਿੱਕ ਹੋ ਜਾਣੀ ਹੈ ਭੱਲਾ ਸਾਹਿਬ, ਹਨਾ। ਉਹ ਤੋਂ ਬਾਅਦ ਪ੍ਰਾਈਮ ਏਸ਼ੀਆ ਨੇ ਚੱਕ ਲਈ, ਹਰੇਕ ਚੈਨਲ ਨੇ ਚੱਕ ਲਈ, ਹਰੇਕ ਟੀਵੀ ਨੇ ਚੱਕ ਲਈ, ਸਹੀ ਗੱਲ, ਉਹ ਤਾਂ ਮੈਨੂੰ ਹੁਣ ਤੱਕ ਉਹਨਾਂ ਦੇ ਆਈ ਜਾ ਰਿਹਾ ਫੋਨ। ਯੈਸ। ਅੱਛਾ ਭੱਲਾ ਸਾਹਿਬ, ਜਦੋਂ ਤੋਂ ਤੁਸੀਂ ਸੁਰਤ ਸੰਭਾਲੀ ਹੈ, ਜਦੋਂ ਤੋਂ ਤੁਸੀਂ ਇਸ ਦੁਨੀਆ ਨੂੰ ਸਮਝਣ ਲੱਗੇ ਹੋ, ਤੁਸੀਂ ਇਸ ਐਸੇ ਪਰਿਵਾਰ ਨਾਲ ਸੰਬੰਧ ਰੱਖਦੇ ਹੋ ਜਿਸ ਪਰਿਵਾਰ ਦੇ ਵਿੱਚ ਹਰ ਤਿਉਹਾਰ ਮਨਾਇਆ ਜਾਂਦਾ, ਖਾਸ ਤੌਰ 'ਤੇ ਵਿਸਾਖੀ ਤੁਸੀਂ ਹਰ ਸਾਲ ਸੈਲੀਬ੍ਰੇਟ ਕੀਤੀ ਹੈ, ਇਹ ਜਿਹੜੀ ਵਿਸਾਖੀ ਹੈ, ਤੁਹਾਨੂੰ ਕੀ ਲੱਗਦਾ ਕਿ ਤੁਹਾਡਾ ਕੀ ਮੈਸੇਜ ਐਸਾ ਦਿਲੋਂ ਜਿਹੜਾ ਕਿਸਾਨਾਂ ਤੱਕ ਜਾਣਾ ਚਾਹੀਦਾ? ਦੇਖੋ ਜੀ, ਵਿਸਾਖੀ ਤੋਂ ਪਹਿਲਾਂ ਮੈਨੂੰ ਇੱਕ ਛੋਟੀ ਜਿਹੀ ਗੱਲ ਯਾਦ ਇਹ ਆਈ ਆ ਕਿ ਮੇਰੇ ਪਾਪਾ ਜੀ ਦੀ ਉਮਰ 86 ਈਅਰ ਦੀ ਹੋ ਗਈ। ਹਾਂ। ਤੇ ਪਾਪਾ ਦੀ ਬੜੀ ਆਸਥਾ ਕਟਾਣਾ ਸਾਹਿਬ ਗੁਰਦੁਆਰੇ 'ਚ ਆ। ਅੱਛਾ। ਜਿਹੜਾ ਨਹਿਰ ਦੇ ਕਿਨਾਰੇ ਆ ਨੀਲੋਂ ਦੇ ਕੋਲ, ਠੀਕ ਹੈ, ਜਿੱਥੇ 10ਵੇਂ ਪਾਤਸ਼ਾਹ ਜੀ ਤੇ 6ਵੇਂ ਪਾਤਸ਼ਾਹ ਜੀ ਦੋਨੋਂ ਆਏ ਨੇ, ਠੀਕ ਹੈ। ਜੱਦੀ ਮੈਨੂੰ ਸੁਰਤ ਸੰਭਾਲੀ ਆ, ਮੈਂ ਉਦੋਂ ਤੋਂ ਦੇਖਦਾ ਵੀ ਮੇਰੇ ਪਾਪਾ ਜੀ ਨੇ 1 ਵੀ ਸੰਗਰਾਂਦ ਮਿਸ ਨਹੀਂ ਕੀਤੀ। ਗੁਰਦੁਆਰਿਆਂ ਚ ਅਨਾਊਂਸਮੈਂਟ ਹੋ ਗਈ ਵੀ ਘਰੇ ਬਹਿ ਕੇ ਵਿਸਾਖੀ ਮਨਾਉਣੀ। ਇਸ ਤੋਂ ਬਾਅਦ ਲੋਕਡਾਊਨ ਦਾ ਕੀ ਮੈਸੇਜ ਹੋਜੂ ਕਿ ਜਿਹੜੇ ਬੰਦੇ ਦੀ ਰੂਟੀਨ 86 ਸਾਲ 20 ਸਾਲ ਕੀਤੀ ਹੋਵੇਗੀ, ਸਮਝ ਲਓ 56 ਸਾਲ 66 ਸਾਲ ਵੀ ਜੇ ਉਹ ਲਗਾਤਾਰ ਕਰਦਾ ਆ ਰਿਹਾ, ਉਹਦੀ ਕਿੰਨੀ ਆਸਥਾ ਉਹ ਗੁਰਦੁਆਰੇ ਜਾ ਕੇ ਮੱਥਾ ਟੇਕਣ। ਸਹੀ ਗੱਲ ਹੈ, ਸਹੀ ਗੱਲ ਹੈ, ਸਹੀ ਗੱਲ ਹੈ, ਸਹੀ ਗੱਲ ਹੈ। ਪਹਿਲੀ ਵਾਰੀ ਮਿਸ ਹੋਊਗੀ। ਸੋ ਮੈਂ ਇਸ ਮੈਸੇਜ ਦੇ ਜ਼ਰੀਏ ਲੋਕਾਂ ਨੂੰ ਜ਼ਰੂਰ ਕਹਿਣਾ ਚਾਹੁੰਦਾ ਵੀ ਜੇ ਹੁਣ ਦੁਬਾਰਾ ਐਕਸਟੈਂਸ਼ਨ ਹੋਈ ਹੈ ਲੋਕਡਾਊਨ ਦੇ ਵਿੱਚ, ਜਾਂ ਕਹਿ ਲਓ ਤੁਸੀਂ ਕੋਰੋਨਾ ਕਰਕੇ ਸਾਨੂੰ ਸਾਰਿਆਂ ਨੂੰ ਉਹਨਾਂ ਨੇ ਕਿਹਾ ਵਾ ਵੀ ਇੱਥੇ ਕਰਫਿਊ ਲੱਗਣਾ, ਤਾਂ ਭਰਾਵੋ ਪਲੀਜ਼, ਅਗਰ ਤੁਹਾਡੀ ਵੀ ਕੋਈ ਇਸ ਤਰ੍ਹਾਂ ਦੀ ਆਸਥਾ ਹੈਗੀ ਆ ਜਾਂ ਕੋਈ ਹੋਰ ਹੈਗੀ ਆ, ਉਹਨੂੰ ਇਗਨੋਰ ਕਰ ਦਿਓ। ਯੈਸ। ਪਰਮਾਤਮਾ ਆਪੇ ਤੁਹਾਨੂੰ ਮੌਕਾ ਦਊਗਾ, ਇਹਦੇ 'ਚ ਤੁਹਾਡਾ ਕੋਈ ਕਸੂਰ ਨਹੀਂ। ਜੇ ਕੁਦਰਤ ਨੇ ਇਹ ਕਿਹਾ ਵਾ ਤੁਸੀਂ ਘਰੋਂ ਬਾਹਰ ਨਹੀਂ ਨਿਕਲਣਾ, ਯੈਸ, ਸੋ ਪਲੀਜ਼ ਸਟੇ ਕਰੇ ਕਰਨਾ। ਯੈਸ। ਤੇ ਇੱਕ ਜਿਸ ਤਰ੍ਹਾਂ, ਹਾਂ, ਤੇ ਭੱਲਾ ਸਾਹਿਬ ਮੈਂ ਗੱਲ ਕੀ ਤਾਂ ਕਹਿੰਦੇ ਸੀ ਮੇਰੇ ਵੱਲੋਂ, ਜਿਹੜਾ ਤੁਸੀਂ ਕਹਿੰਦੇ ਸੀ ਕੀ ਦੇਣਾ ਚਾਹੁੰਦੇ ਹੋ ਲੋਕਾਂ ਨੂੰ, ਕਿਉਂਕਿ ਦਮਦਮਾ ਆਪਣੇ ਸਾਹਿਬ ਉੱਥੋਂ ਤਲਵੰਡੀ ਸਾਹਿਬੋ,
ਉੱਥੋਂ ਵੀ ਉਹਨਾਂ ਨੇ ਹੁਕਮਨਾਮਾ ਜਾਰੀ ਕਰਤਾ ਵੀ ਘਰੇ ਬਹਿ ਕੇ ਵਿਸਾਖੀ ਮਨਾਓ। ਯੈਸ, ਤੇ ਨਹੀਂ ਤੇ ਜਦੋਂ ਤੁਸੀਂ ਆਪ ਖੇਤੀਬਾੜੀ ਨਾਲ ਸੰਬੰਧ ਰੱਖਦੇ ਹੋ ਇਹ ਹੈ ਨਾ ਪ੍ਰੋਫੈਸ਼ਨਲੀ ਵੀ ਪਰਸਨਲੀ ਵੀ, ਔਰ ਹੁਣ ਜਿਵੇਂ ਅੱਗੇ ਕਿਸਾਨਾਂ ਦੀਆਂ ਫਸਲਾਂ ਖੜੀਆਂ, ਹੁਣ ਇਹਦੇ ਬਾਰੇ ਵੀ ਕੁਝ ਵਿਚਾਰ ਆਉਂਦੇ ਆ? ਦੇਖੋ ਇਹਦੇ ਬਾਰੇ ਤਾਂ ਜੋ ਸਾਡਾ ਫੈਸਲਾ ਸਾਡੇ ਵਾਈਸ ਚਾਂਸਲਰ ਸਾਹਿਬ ਲੈਣਗੇ, ਠੀਕ ਹੈ ਕਿ ਨਹੀਂ ਜੀ, ਔਰ ਸਾਡੇ ਸੀਐਮ ਸਾਹਿਬ ਲੈਣਗੇ, ਉਹਨਾਂ ਨੇ ਵੀ ਕਿਹਾ ਵੀ ਉਹਨਾਂ ਦੀ ਫਸਲ ਕੱਟਣ ਉੱਤੇ ਤਿਆਰ ਪਈ ਆ, ਹਾਂ, ਸੋ ਉਹਨਾਂ ਨੂੰ ਮੁਸ਼ਕਲ ਦਾ ਸਾਹਮਣਾ ਨਹੀਂ ਆਊਗਾ, ਉਹਨਾਂ ਨੂੰ ਸੈਲਿੰਗ ਦਾ ਕੋਈ ਮਾਰਕੀਟਿੰਗ ਦਾ ਕੋਈ ਪ੍ਰੋਬਲਮ ਨਹੀਂ ਆਊਗੀ। ਹਾਂ, ਹੁਣ ਸਭ ਤੋਂ ਵੱਡੀ ਜਿਹੜੀ ਸੈਲ ਅਸੀਂ ਜਿਹੜਾ ਭੰਡਾਰ ਸਾਡੇ ਕੋਲ ਅੱਗੋਂ ਝੋਨਾ ਲਾਉਣਾ, ਹਾਂ, ਉਹਦਾ ਸੀਡ ਸਾਡੇ ਕੋਲ ਤਿਆਰ ਪਿਆ, ਹੁਣ ਉਹ 30 ਜ਼ਿਮੀਦਾਰਾਂ ਤੱਕ ਤਾਂ ਹੀ ਪਹੁੰਚੂਗਾ ਜੇ ਅਸੀਂ ਯੂਨੀਵਰਸਿਟੀ ਤੋਂ ਬਾਹਰ ਨਿਕਲ ਕੇ ਘਰ ਘਰ ਜਾ ਕੇ ਸੀਡ ਦੇਵਾਂਗੇ। ਹਾਂ ਬਿਲਕੁਲ ਸਹੀ ਕਹਿ ਰਹੇ ਹੋ, ਹੁਣ ਉਹ ਵੀ ਵਿਚਾਰੇ ਏਡੀ ਦੂਰੋਂ ਆ ਨਹੀਂ ਸਕਦੇ, ਕਰਫਿਊ ਦੌਰਾਨ ਜਾਂ ਲੋਕਡਾਊਨ ਦੇ ਦੌਰਾਨ ਵੀ ਆ, ਚਲੋ ਹਜੇ ਸਮਾਂ ਹੈਗਾ ਝੋਨਾ ਲਾਉਣ ਲਈ, ਪਰ ਫਿਰ ਵੀ ਹਾਂ ਇਸ ਗੱਲ ਦਾ ਸਾਹਮਣਾ ਸਾਰਿਆਂ ਨੂੰ ਆ ਰਿਹਾ, ਸਾਰਿਆਂ ਨੂੰ ਆ ਰਿਹਾ, ਠੀਕ ਹੈ, ਸਾਰਿਆਂ ਨੂੰ ਆ ਰਿਹਾ। ਤੋ ਦੇਖੋ ਅੱਗੋਂ ਪ੍ਰਮਾਤਮਾ ਭਲੀ ਕਰੂਗਾ ਵੀ ਜਿੰਨੇ ਕੰਮ ਜਿਹੜੇ ਰੁਟੀਨ ਦੇ ਨੇ ਉਸ ਕਰਨ ਲਈ ਕੋਈ ਨਾ ਕੋਈ ਮਿਹਰਬਾਨੀ ਤਾਂ ਪ੍ਰਮਾਤਮਾ ਕਰੂਗਾ, ਜਿਹਦੇ ਕਰਕੇ ਅਸੀਂ ਇਸ ਚੱਕਰ ਚੋਂ ਬਾਹਰ ਨਿਕਲਾਂਗੇ ਕੋਰੋਨਾ ਵਾਲੇ। ਯੈਸ।